It is not a religion, it's a way of life. Watch this on Let Us Talk Hinduism on METV every Sunday, 8:30. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਜੀ, ਇਹ ਗੁਰਦੁਆਰਾ ਮੀਰੀ ਪੀਰੀ ਸਾਹਿਬ ਦਾ ਪ੍ਰੋਗਰਾਮ ਲੈ ਕੇ ਹਮੇਸ਼ਾ ਹੀ ਅਸੀਂ ਤੁਹਾਡੇ ਸਮੁੱਖ ਹਫ਼ਤੇ ਵਿੱਚ ਦੋ ਵਾਰੀ ਆਉਂਦੇ ਹਾਂ, ਸੋਮਵਾਰ 9:15 ਤੋਂ 10:15 ਔਰ ਸ਼ੁੱਕਰਵਾਰ 8:30 ਤੋਂ 9:30। ਇਹ ਪ੍ਰੋਗਰਾਮ ਤੁਸੀਂ METV 793 'ਤੇ UK, ਯੂਰਪ ਅਤੇ ਡੈਲਸ ਅਮੈਰੀਕਾ ਵਿਖੇ ਦੇਖ ਰਹੇ ਹੋ। ਇਸ ਪ੍ਰੋਗਰਾਮ ਵਿੱਚ ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਵੀ ਸਿੱਖ ਪੰਥ ਨਾਲ ਰਿਲੇਟਡ ਮੁੱਦਾ, ਉਸ ਦੇ ਉੱਤੇ ਵਿਚਾਰ ਕੀਤੀ ਜਾਵੇ, ਸੰਗਤਾਂ ਦੇ ਵਿਚਾਰ ਲਏ ਜਾਣ, ਤਾਂ ਕਿ ਆਮ ਲੋਕਾਂ ਨੂੰ ਪਤਾ ਲੱਗ ਸਕੇ ਵੀ ਕੀ ਹੋ ਰਿਹਾ ਅਤੇ ਕਿਸ ਤਰੀਕੇ ਨਾਲ ਹੋ ਰਿਹਾ। ਅੱਜ ਜਿਹੜਾ ਸਾਡਾ ਮੁੱਦਾ ਉਹ ਇਹ ਹੈ ਕਿ ਪਤਾ ਲੱਗਾ ਕਿ ਕੈਨੇਡਾ 'ਚ ਕੁਝ ਗੁਰਦੁਆਰਿਆਂ ਨੇ ਇੱਕ ਮਤਾ ਪਾਸ ਕੀਤਾ ਕਿ ਇੰਡੀਅਨ ਅਥਾਰਟੀ ਦੇ ਕਿਸੇ ਬੰਦੇ ਨੂੰ ਗੁਰੂ ਘਰ ਦੇ ਵਿੱਚ ਬੋਲਣ ਨਹੀਂ ਦੇਣਾ, ਆਉਣ ਤੋਂ ਰੋਕ ਨਹੀਂ, ਬੋਲਣ ਨਹੀਂ ਦੇਣਾ। ਔਰ ਜਦੋਂ ਉਹ ਵਟਸਐਪ 'ਤੇ ਮੈਸੇਜ ਆਇਆ ਤਾਂ ਇੱਥੇ UK ਦੇ ਵੀ ਓਪਰਚੂਨਿਸਟ ਜਿਹੜੇ ਬੰਦੇ ਨੇ ਜਿਨ੍ਹਾਂ ਦਾ ਆਪਣਾ ਦਿਮਾਗ ਤਾਂ ਕੰਮ ਕਰਦਾ ਨਹੀਂ, ਔਰ ਉਹਨਾਂ ਨੇ ਫਟਾਫਟ ਉਹਨੂੰ ਆਪਣੇ ਨਾਂ ਦੇ ਥੱਲੇ ਇੱਕ ਅਖੌਤੀ ਪ੍ਰਧਾਨ ਫੈਡਰੇਸ਼ਨ ਨੇ ਉਹਨੂੰ ਫਟਾਫਟ ਪਾ ਦਿੱਤਾ, ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗੇ ਵੀ ਮੈਂ ਬਹੁਤ ਸਿਆਣਾ ਅਤੇ ਦਿਮਾਗੀ ਹਾਂ। ਔਰ ਉਸਨੇ ਇਹ ਕਿਹਾ ਵੀ UK ਦੇ ਗੁਰਦੁਆਰੇ ਜਿਹੜੇ ਆ ਉਹਨਾਂ ਵਿੱਚ ਵੀ ਇਹਨਾਂ ਨੂੰ ਬੈਨ ਲਗਾ ਦਿੱਤਾ ਜਾਏ। ਪਹਿਲੇ ਤਾਂ ਇਹਨਾਂ ਨੂੰ ਇਹ ਪੁੱਛੇ ਵੀ ਤੂੰ ਹੈ ਕੌਣ, ਤੇਰੇ ਕੋਲ ਕੀ ਅਥਾਰਟੀ ਆ, ਕੀ ਤੂੰ ਸਿੱਖਾਂ ਦਾ ਚੁਣਿਆ ਹੋਇਆ ਲੀਡਰ ਹੈ, ਜਾਂ ਤੇਰੇ ਤੂੰ ਕਿਸੇ ਗੁਰਦੁਆਰੇ ਦਾ ਪ੍ਰਧਾਨ ਹੈ, ਜਾਂ ਕਿਉਂ ਕਿਸੇ ਗੁਰੂ ਘਰਾਂ ਦੀ ਕੋਈ ਮੀਟਿੰਗ ਕਾਲ ਕੀਤੀ ਆ, ਜਾਂ ਉਹ ਮੀਟਿੰਗ ਦੇ ਵਿੱਚ ਇਹ ਡਿਸਾਈਡ ਹੋਇਆ, ਤੇਰੇ ਕੋਲ ਕਿਹੜੀ ਅਥਾਰਟੀ ਆ, ਕਿਹੜੀ ਪਾਵਰ ਆ, ਕਿਸ ਪਾਵਰ ਦੇ ਨਾਲ ਤੂੰ ਇਹ ਬਿਆਨ ਦਿੱਤਾ, ਇਹ UK ਦੇ ਸਿੱਖ ਤੈਨੂੰ ਪੁੱਛਣਾ ਚਾਹੁੰਦੇ ਆ। ਨੰਬਰ 2, 1984 ਤੋਂ ਲੈ ਕੇ ਹੁਣ ਤੱਕ ਤਕਰੀਬਨ ਮਾਹੌਲ ਬੈਨ ਵਰਗਾ ਹੀ ਆ, ਔਰ ਕਿਸੇ ਗੁਰੂ ਘਰ ਦੇ ਵਿੱਚ ਕੋਈ ਵੀ ਇੰਡੀਅਨ ਅਥਾਰਟੀ ਆਪਣੇ ਆਪ ਨਹੀਂ ਆਈ, ਬਲਕਿ ਉਦੋਂ ਮਿਸਟਰ ਨਈਅਰ ਨੂੰ ਇਹੋ ਬੰਦੇ ਸਿੰਘ ਸਭਾ 'ਚ ਲਿਆਉਣ ਵਾਲੇ ਸਨ। ਔਰ ਇਹਨਾਂ ਨੇ ਮਿਸਟਰ ਨਈਅਰ ਨੂੰ ਜਦੋਂ ਕਿ ਪੰਜਾਬ ਵਿੱਚ ਅੱਗ ਬਲਦੀ ਸੀ, ਜਦੋਂ ਪੰਜਾਬ ਦੇ ਵਿੱਚ ਚੁਣ ਚੁਣ ਕੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ ਸੀ, ਉਸ ਟਾਈਮ ਇਸੇ ਫੈਡਰੇਸ਼ਨ ਨੇ ਇੰਡੀਅਨ ਅਥਾਰਟੀ ਨੂੰ ਧੱਕੇ ਦੇ ਨਾਲ ਗੁਰਦੁਆਰਾ ਸਿੰਘ ਸਭਾ ਹੈਵਲਕ ਰੋਡ ਬੁਲਾਉਣ ਵਾਸਤੇ ਲੈ ਕੇ ਆਏ ਸਨ, ਪਰ ਬੋਲਣ ਲੋਕਾਂ ਨੇ ਉਦੋਂ ਵੀ ਨਹੀਂ ਦਿੱਤਾ। ਉਦੋਂ ਇਹ ਕਿੱਥੇ ਸੀ, ਇਹ ਵੀ ਨਾਲ ਸੀ ਬੁਲਾਉਣ ਵਾਲਿਆਂ 'ਚ, ਉੱਧਰ ਕਿਉਂ ਨਾ ਇਸ ਨੇ ਕਿਹਾ ਵੀ ਇਹ ਬੋਲਣੇ ਨਹੀਂ ਚਾਹੀਦੇ। ਇਹ ਸਾਧ ਸੰਗਤ ਜੀਓ, ਇਹ ਵਿਅਕਤੀ ਇੱਕ ਸਰਕਾਰੀ ਕਲਰਕ ਦੀ ਸ਼ਹਿ ਦੇ ਉੱਤੇ ਸਿੱਖਾਂ ਨੂੰ ਗੁੰਮ ਕਰ ਰਿਹਾ, ਲੱਖਾਂ ਕਰੋੜਾਂ ਪਾਉਂਡ ਇਹਨੇ 1984 ਤੋਂ ਲੈ ਕੇ ਇਹਨਾਂ ਨੇ ਅੱਜ ਤੱਕ ਇਕੱਠੇ ਕੀਤੇ ਆ, ਔਰ ਉਹ ਸਾਰੇ ਦਾ ਸਾਰਾ ਡਕਾਰ ਮਾਰ ਗਏ ਆ। ਕੋਈ ਇਹਨਾਂ ਨੇ ਪੈਸੇ ਦਾ ਅੱਜ ਤੱਕ ਸੰਗਤਾਂ ਨੂੰ ਹਿਸਾਬ ਨਹੀਂ ਦਿੱਤਾ, ਬਲਕਿ ਉਹ ਪੈਸੇ 'ਚੋਂ ਕੁਝ ਪੈਸਿਆਂ ਦੀਆਂ ਇਹਨਾਂ ਗ੍ਰੀਨ ਬੈਲਟਾਂ ਖਰੀਦੀਆਂ, ਇਹਨਾਂ ਦੇ ਨਾਂ 'ਤੇ ਉਹ ਰਜਿਸਟਰੀਆਂ ਹੋਈਆਂ, ਔਰ ਇਹ ਅੱਜ ਤੱਕ ਪੱਗਾਂ ਲਾਉਂਦੇ ਰਹੇ ਆ ਗੁਰਦੁਆਰਿਆਂ ਵਿੱਚ। ਜੇ ਕੋਈ ਵੀ ਗੱਲ ਪੰਥ ਦੀ ਕਿਸੇ ਨੇ ਕਰਨੀ, ਇਹਨਾਂ ਦੀ ਏਡੀ ਗੁੰਡਾਗਰਦੀ ਸੀ ਕਿ ਇਹ ਗੁਰੂ ਘਰ ਦੇ ਵਿੱਚ ਪੱਗਾਂ ਲਾਉਂਦੇ ਰਹੇ, ਇਹਨਾਂ ਨੂੰ ਸਿੱਖ ਅਖਵਾਉਣ ਦਾ ਕੋਈ ਹੱਕ ਹੀ ਨਹੀਂ। ਲੀਡਰ ਦੀ ਤਾਂ ਗੱਲ ਛੱਡੋ, ਇਹ ਸਿੱਖ ਵੀ ਨਹੀਂ ਹੈਗੇ।
इस करके अज असी जो इन्हों का बयान पढ़िया जी बड़ी फोटो लाई आ और उसकी बैकिंग उस व्यक्ति ने की है जिन्हों कोड़ पिया होया पाकिस्तान दे विच जिहदा नाम गजिंदर सिंह दाल खालसा कहिंदे उन्हूं लोकी दाल खालसा नहीं दाल खालसा सारा दिन उन्हें हलाल खा खा के उस सरकार की जो बोली आ वह बोलनी आ तो वह कहता है जी सपोर्ट मैं तो लगता सपोर्ट नहीं उन्हें की उन्हें इनू मता दिता भी आ दो क्योंकि गुआढ़ी देश नहीं चाहता कि हालात सुधरन जां हालात इतों के लोग जिहड़े जिन्हां दी जमीन जायदाद पंजाब विच हैगियां ने वो उन्हां दे कोई खरीदो फरोख्त कर सकन जां वो प्रॉपर्टियां की मलकीयत जिहड़ी लोगों ने मली हुई है उत्ते अपना अधिकार जमा सकन जां जिहड़ियां ब्लैकलिस्टां असीं जोर ला के खत्म कराउण की कोशिश की है वो ब्लैकलिस्टां ये दुबारा बनाउण लई तैयार बंदे बैठे हुए आ क्योंकि इन्हें आप तो ज़्यादा नहीं इन्हें इन्नी कमाई की हुई है इन्ना कुछ इन्हें बनाया सिखा दी अपीलों तो ये जदों पंजाब एक शहीद होंदा सी ते इन्हां दीआं बादशां खेल जांदियां सी ये बड़े खुश होंदे सी शहीदी कानफ्रेंसा करदे सी ते हजारां पाउंड इत्थों कट्ठे करके जेब च पा के घर नूं चले जांदे सी ये वो लोग है जिहड़े सज्जण ठग वांगू काम करदे सी और असीं ये जरूर कहना चाहुंदे आ कि साध संगत जी यहो जे बैरूपियां दी किसे गल विच ना आयो क्योंकि जो फैसला गुरु घर दी कमेटियां कदी करन वह तो मनन योग हो ही सकता और जो ये लोग करन सरकारी शह दे उत्ते सरकारी कलर्क दे नां दे उत्ते जां उहदियां डायरेक्शन दे उत्ते वह कोई भी फैसला सिख पंथ मनन नूं तैयार नहीं जे इहदा कोई अपना गुरु घर हैगा जां जिथे ये कोई प्रधान आ उत्थे लागू करा के देख लए कि वह संगत यदा फैसला मनन नूं तैयार है कोई गुरु घर यदा फैसला मनन नूं तैयार नहीं है पर यह जरूर है कि यह जरा जे कल नूं मन लो कि इहो जिदा अमेरिकन प्रेजिडेंट मिस्टर ट्रंप ने यह कहा भी इन्हां कंट्रियां मुसलमान कंट्रियां दे लोकां नूं असीं वीजे नहीं देने जां वण नहीं देना जे कल नूं इहो ही गल इंडियन अथॉरिटी कह दिंदी आ कि चंगा जे सानू नहीं तुसीं वड़न देना तो अहीं तुहानू नहीं वड़न दे फिर इहदा की रिएक्शन होवेगा फिर ये किनू जाके कहेगा इस करके साध संगत जीओ हालात अहीं ये नहीं कहते इंडियन अथॉरिटी ने सिखां ते जुल्म नहीं कीता बहुत कीता पर हालात सदा एक नहीं रहिंदे हालातां नू दे मुताबक पोलीटिकल उतरा चढ़ा हुंदे ने पोलीटिकल कई गल्लां जिहड़ियां ਉਹ ਸਹਿਣੀਆਂ ਵੀ ਪੈਂਦੀਆਂ ਅਤੇ ਕਰਨੀਆਂ ਵੀ ਪੈਂਦੀਆਂ ਨੇ ਅਤੇ ਇਸ ਦੇ ਉੱਤੇ ਅਸੀਂ ਅੱਜ ਸਾਰੇ ਸੰਗਤਾਂ ਦੇ ਵਿਚਾਰ ਸੁਣਾਂਗੇ ਔਰ ਅਸੀਂ ਇਹ ਜ਼ਰੂਰ ਕਹਾਂਗੇ ਵੀ ਇਸ ਇਹੋ ਜਿਹੇ ਬਹਿਰੂਪੀ ਨੂੰ ਧਿਆਨ ਨਾਲ ਦੇਖੋ ਇਹ ਬੰਦਾ ਕੌਣ ਆ ਇਹਦੀ ਪਿਛਲਾ 84 ਤੋਂ ਲੈ ਕੇ ਹੁਣ ਤੱਕ ਜਿਹੜੇ ਲੱਖਾਂ ਕਰੋੜਾਂ ਪਾਉਂਡ ਇਹਨੇ ਖਾਧੇ ਨੇ ਸ਼ਹੀਦਾਂ ਦੇ ਨਾਂ ਦੇ ਉੱਤੇ ਔਰ ਇਹਨਾਂ ਪ੍ਰਾਪਰਟੀਆਂ ਬਣਾਈਆਂ ਨੇ ਉਹਦਾ ਕੀ ਕਰਨਾ ਔਰ ਉਹ ਇਹਨਾਂ ਨੂੰ ਸੰਗਤ ਪੁੱਛੇ ਬਾਂਸਰ ਤੁਸੀਂ ਇਹਨਾਂ ਦੇ ਨਾਲ ਰਹੇ ਹੋ ਜਦੋਂ ਮਿਸਟਰ ਨਈਏ ਨੂੰ ਇਹ ਬੁਲਾਉਣ ਨੂੰ ਲਿਆਂਦਾ ਸੀ ਇਹਨਾਂ ਅਤੇ ਇਹ ਉਹਨਾਂ ਦੇ ਝੋਲੀ ਚੁੱਕ ਬਣੇ ਸੀ ਔਰ ਇਹਨਾਂ ਦੇ ਇਹ ਵੀ ਮੈਂ ਦੱਸ ਦਿਆਂ ਕਿ ਇਹਨਾਂ ਦੇ ਅੱਧੇ ਫੌਡੇਸ਼ਨ ਦੇ ਬੰਦੇ ਜਿਹੜੇ ਇਹਨਾਂ ਦਾ ਆਵਾਜ਼ੇ ਕੌਮ ਇਹਨਾਂ ਦੀ ਫੌਡੇਸ਼ਨ ਦਾ ਆਵਾਜ਼ੇ ਕੌਮ ਉਹਨਾਂ ਦੇ ਚੀਫ ਐਡੀਟਰ ਜਿਹੜੇ ਕਿ ਰੋਜ਼ ਜਿਹੜੇ ਆ ਉਹ CI ਕਾਰਡ ਬਣਾ ਕੇ ਇੰਡੀਆ ਤੁਰੇ ਫਿਰਦੇ ਨੇ ਉੱਥੇ ਜੱਫੀਆਂ ਬਾਦਲ ਨੂੰ ਕਦੀ ਕਿਸੇ ਨੂੰ ਪਾਉਂਦੇ ਨੇ ਔਰ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਤੁਹਾਡੀ ਅੱਧੀ ਫੌਡੇਸ਼ਨ ਤਾਂ ਪੰਜਾਬ ਤੁਰੀ ਫਿਰਦੀ ਆ ਅਤੇ ਤੁਸੀਂ ਕਿਹਦੀਆਂ ਗੱਲਾਂ ਕਰਦੇ ਹੋ ਇਸ ਕਰਕੇ ਇਹਨਾਂ ਹਾਲਾਤਾਂ 'ਤੇ ਅੱਜ ਅਸੀਂ ਵਿਚਾਰ ਕਰਾਂਗੇ ਔਰ ਬਾਸਾ ਤੁਸੀਂ ਬੜੇ ਇਹਨਾਂ ਦੇ ਨੇੜੇ ਰਹੇ ਹੋ ਤੁਸੀਂ ਕਦੀ ਫੌਡੇਸ਼ਨ ਦੇ ਪ੍ਰਧਾਨ ਵੀ ਸੀ ਹੁਣ ਵੀ ਹੋ ਪਰ ਇਹ ਇੱਦਾਂ ਦੀਆਂ ਬੇਵਕੂਫੀਆਂ ਸਰਕਾਰੀ ਕਲਰਕ ਦੇ ਨਾਂ 'ਤੇ ਉਹਨਾਂ ਸਰਕਾਰੀ ਕਲਰਕ ਦਾ ਅਤੇ ਇਹ ਮੈਨੀਫੈਸਟੋ ਹੋ ਸਕਦਾ ਇਸ ਵਿਚਾਰੇ ਦਾ ਬੁੱਧੂ ਬੰਦੇ ਦਾ ਕੀ ਬੈਨੀਫਿਟ ਦੇਖੋ ਮੈਂ ਜਿਹੜੀ ਸੀਰੀਅਸ ਮਾਮਲਾ ਇਹ ਹੈ ਕਿ ਜਦੋਂ ਨਾ ਕਮਿਊਨਿਟੀ ਨੂੰ ਬਿਲਕੁਲ ਖੱਜਲ ਖੁਆਰ ਕਰਨਾ ਹੋਵੇ ਨਾ ਉਹਨਾਂ ਜਦੋਂ ਕੁਲਦੀਪ ਨਈਅਰ ਦੀ ਗੱਲ 88 ਦੇ ਗੇਟ ਦੇ ਵਿੱਚ ਇਹ ਗੱਲ ਹੋਈ ਹੈ 88-89 ਦੇ ਗੇਟ 'ਚ ਔਰ ਇਹ ਤਕਰੀਬਨ ਇਹਨਾਂ ਦੇ ਅਖਬਾਰ ਹੁਣ ਤੱਕ ਭਰੇ ਪਏ ਆ ਹਾਂਜੀ ਵੀ ਗੁਰੂ ਘਰ ਹਾਈਕਮੇਸ਼ ਨੂੰ ਮੱਥਾ ਟੇਕਣ ਦਿੱਤਾ ਗਿਆ ਗੁਰੂ ਘਰ ਹਾਈਕਮੇ ਕਿਉਂ ਮੁੜ ਗਿਆ ਔਰ ਇਹਨਾਂ ਨੇ ਇਹੋ ਰਾਮ ਰੌਲਾ ਅੱਜ ਕਿਤੇ ਡਿਬੇਟ 'ਤੇ ਇੱਥੇ ਆ ਜਾਣ ਮੂੰਹ ਦੇਣ ਜੋਗੇ ਨਹੀਂ ਗਏ ਲੋਕ ਠੀਕ ਹੈ ਨਾ ਡਬਲ ਸਟੈਂਡਰਡ ਜਿਹੜਾ ਸਭ ਤੋਂ ਜ਼ਿਆਦਾ ਸੀਰੀਅਸ ਮਾਮਲਾ ਇਹ ਆ ਵੀ ਇਹ ਤਿੰਨ ਬੰਦੇ ਆ ਇਹ ਤਿੰਨੇ ਹੀ ਪ੍ਰਧਾਨ ਸਕੱਤਰ ਅਤੇ ਤੀਸਰਾ ਗ੍ਰੀਨ ਬੈਲਟ ਵਾਲੇ ਔਰ ਚੌਥਾ ਇਹਨਾਂ ਦਾ ਸਰਕਾਰੀ ਕਲਰਕ
ਇਹ ਚਾਰ ਬੰਦੇ ਸਾਰੀ ਸ਼ਰਾਰਤ ਦੇ ਜ਼ਿੰਮੇਵਾਰ ਆ, ਇਹਨਾਂ ਦਾ ਸਾਰਾ ਜਿਹੜੇ ਬੰਦੇ ਹੁਣ ਜਿਹੜੇ ਇਹਨਾਂ ਦੇ ਨਾਲ ਦੇ ਬੰਦੇ ਆ ਉਹਨਾਂ ਇਹਨਾਂ ਦੀ ਜਥੇਬੰਦੀ ਦੀ ਬੰਦੇ ਗੱਲ ਕਰਦਾ, ਸਿੱਖ ਫੈਡਰੇਸ਼ਨ ਜਿਹੜੀ ਇਹ ਆਪਣੇ ਆਪ 'ਚ ਖੋਤ ਸਿੱਖ ਫੈਡਰੇਸ਼ਨ ਜਿਹੜੀ ਚਲਾਉਂਦੇ ਨਾ, ਇਹਦੇ ਇਹਦੇ ਨਾਲ ਦੇ ਇਹਦੇ ਢਾਂਚੇ ਦੇ ਜਿਹੜੇ ਸਾਰੇ ਬੰਦੇ ਆ, ਇੱਕ ਭਰਾ ਇੱਥੇ ਇਹਨਾਂ ਦੇ ਨਾਲ ਲੀਡਰ ਆ, ਉਹਦਾ ਦੂਜਾ ਭਰਾ ਉੱਥੇ ਬਾਦਲ ਦੇ ਨਾਲ ਜੱਫੀ ਪਾ ਕੇ ਪੂਰਾ ਵਿੱਚ ਆ, ਔਰ ਇੱਦਾਂ ਹੀ ਇਹਨਾਂ ਦੇ ਨਾਲ ਦੇ ਬੰਦੇ ਉਹਨਾਂ ਕੋਲ OCI ਕਾਰਡ ਆ, ਇੱਦਾਂ ਨਾਲ ਦੇ ਬੰਦੇ ਜਿਹੜੇ ਆ ਹੋਰ ਵੀ ਸਾਰੀਆਂ ਜਥੇਬੰਦੀਆਂ ਸਾਰਿਆਂ ਸਿੱਖਾਂ ਕੋਲ ਆ, ਅਜੇ ਤੱਕ ਲੋਕਾਂ ਨੇ ਬ੍ਰਿਟਿਸ਼ ਪਾਸਪੋਰਟ ਨਹੀਂ ਬਣਾਏ, ਉਹਨਾਂ ਕੋਲ ਨਹੀਂ ਇੰਡੀਅਨ ਨੈਸ਼ਨੈਲਿਟੀਜ਼ ਆ, ਉਹ ਇੰਡੀਆ ਜਾਂਦੇ ਆ, ਔਰ ਇਸੇ ਤਰ੍ਹਾਂ ਹੀ ਜਿਹੜੇ ਹੈਗਾ ਵੀ ਜਿਹਨਾਂ ਕੋਲ ਬ੍ਰਿਟਿਸ਼ ਪਾਸਪੋਰਟ ਆ ਕਾਫੀਆਂ ਨੇ OCI ਕਾਰਡ ਲਏ ਆ, OCI ਕਾਰਡ 'ਤੇ ਸੈਮੀ ਇੰਡੀਅਨ ਨੈਸ਼ਨੈਲਿਟੀ ਦਾ ਅਧਿਕਾਰ ਆ, ਤੁਸੀਂ ਸਾਰੀ ਉਮਰ ਤੁਹਾਨੂੰ ਵੀਜ਼ੇ ਲੈਣ ਦੀ ਲੋੜ ਨਹੀਂ, ਲੇਕਿਨ ਇਹ ਬੰਦਾ ਬਿਲਕੁਲ ਇਹਦੀ ਅਕਲ ਕੰਮ ਨਹੀਂ ਕਰਦੀ ਵੀ ਪਹਿਲੀ ਤਾਂ ਗੱਲ ਵੀ ਸਾਰੇ ਗੁਰਦੁਆਰੇ ਸਾਰਾ ਸਿੱਖ ਸੰਸਾਰ ਜਿਹੜਾ ਇਹਦੀ ਜੇਬ 'ਚ ਨਹੀਂ ਪਾਇਆ, ਜਿਸ ਬੰਦੇ ਦੀ ਔਕਾਤ ਇੰਨੀ ਕੁ ਹੋਵੇ ਉਹਨੂੰ ਸੋਚਣਾ ਚਾਹੀਦਾ ਬਿਆਨ ਦੇਣ ਤੋਂ ਪਹਿਲਾਂ। ਫਿਰ ਹੈਗਾ ਵੀ 30-35 ਸਾਲ ਦਾ ਸਮਾਂ ਬੀਤ ਚੱਲਿਆ ਆ ਸਿੱਖਾਂ ਦੇ ਹਾਲਾਤ ਜਦੋਂ ਸ਼ੁਰੂ ਹੋਏ ਸੀ, ਔਰ ਅੱਜ ਦੇ ਹਾਲਾਤ ਜਿਹੜੇ ਆ ਕਾਲੀ ਸੂਚੀ ਜਿਹੜੀ ਸਾਰੀ ਖਤਮ ਹੋਈ ਆ ਇਹਦੀ ਕਰਤੂਤ ਦੇ ਨਾਲ, ਇਹਨਾਂ ਦੀ ਕਰਤੂਤ ਦੇ ਨਾਲ ਅੱਗੇ ਇੰਟਰਨੈਸ਼ਨਲ ਸਿੱਖ ਯੂਫੈਡਰੇਸ਼ਨ ਬੈਨ ਹੋਈ ਸੀ। ਅੱਜ ਵੀ ਕੈਨੇਡਾ ਦੇ ਵਿੱਚ ਜੇ ਅਸੀਂ ਦੇਖਿਆ ਜੇ ਕੈਨੇਡਾ ਅਮਰੀਕਾ ਦੇ ਵਿੱਚ ਤਕਰੀਬਨ 30-100 ਤੱਕ ਇਹ ਜਥੇਬੰਦੀਆਂ ਦੇ ਗਰੁੱਪਾਂ ਦੇ ਆਗੂ ਅਮੈਰੀਕਾ ਕੈਨੇਡਾ ਨੂੰ ਟਰੈਵਲ ਨਹੀਂ ਕਰ ਸਕਦੇ, ਲੇਕਿਨ ਇੰਡੀਆ ਦੀ ਬਿਲਕੁਲ ਕਾਲੀ ਸੂਚੀ ਬਿਲਕੁਲ ਖਤਮ ਆ, ਇਹ ਕਦੇ ਲੋਕਾਂ ਨੂੰ ਦੱਸ ਨਹੀਂ ਸਕਦੇ ਨਾ ਇਹਨਾਂ ਦੀ ਲਿਆਕਤ ਇਸ ਕੰਮ ਕਰਦੀ ਆ। ਅੱਛਾ ਹੁਣ ਲੋਕਾਂ ਦੇ ਆਪੋ ਆਪਣੇ ਮਸਲੇ ਆ, ਪੈਨ ਕਾਰਡ ਆ, ਜੇ ਤੁਸੀਂ ਬੈਂਕ ਦਾ ਖਾਤਾ ਖੋਲ੍ਹਣਾ ਤਾਂ ਪੈਨ ਕਾਰਡ ਚਾਹੀਦਾ ਆ, ਜੇ ਤੁਸੀਂ ਹੋਰ ਕੋਈ ਕਾਰੋਬਾਰ ਕਰਨਾ ਹੈ ਉੱਥੇ ਜਾ ਕੇ ਤੁਹਾਨੂੰ ਕੋਈ ਰਜਿਸਟਰੀਆਂ ਚਾਹੀਦੀਆਂ, ਜ਼ਮੀਨਾਂ ਖਰੀਦਣੀਆਂ, ਲੋਕ ਇਸ ਹਿੱਸੇ 'ਚ ਦੇਖੋ ਉੱਥੇ ਜਿੰਨਾ ਪੰਜਾਬ ਆ, ਪੰਜਾਬ ਦੇ ਵਿੱਚ ਬਾਹਰ ਵਸਦਾ ਸਿੱਖ ਆ, ਉੱਥੇ ਵੀ ਸਿੱਖ ਆ, ਇੱਥੇ ਵੀ ਸਿੱਖ ਆ, ਇਹ ਕਿਹੜੇ ਮੇਰੇ ਪਾਸਿਓਂ ਇਹਨਾਂ ਨੂੰ ਦਿਸਦਾ ਨਹੀਂ ਵੀ ਸਿੱਖਾਂ ਦਾ ਨੁਕਸਾਨ ਕਿਹੜੇ ਪਾਸਿਓਂ ਕਰਦੇ ਆ। ਫਿਰ ਉੱਥੇ ਜਾ ਕੇ ਵਿਆਹਾਂ ਸ਼ਾਦੀਆਂ ਦੇ ਰਸਮ ਆ, ਲੋਕ ਵਿਚਰਦੇ ਆ, ਔਰ ਫਿਰ ਉੱਥੇ ਜਾ ਕੇ ਇੱਥੇ ਬੈਂਕਾਂ ਦੇ ਖਾਤੇ ਲੋਕ ਘੁਆਉਂਦੇ ਆ, ਰਜਿਸਟਰੀਆਂ ਲੈਂਦੇ ਆ, ਮੁਖਤਾਰਨਾਮੇ ਲੈਂਦੇ ਆ, ਡਿਪਲੋਮੈਟਾਂ ਜਾਂ ਜਿਹੜੀਆਂ ਅੰਬੈਸੀਜ਼ ਜਿਹੜੀਆਂ ਆ ਉਹ ਤੁਹਾਡੀ ਆਪਣੀ ਸਰਕਾਰ ਦੇ ਟੈਕਸ ਦੇ ਵਿੱਚੋਂ ਬਣਦੀਆਂ, ਤੁਹਾਡੇ ਵੈਲਫੇਅਰ ਵਾਸਤੇ ਬਣਦੀਆਂ, ਇਹ ਵੱਖਰੇ ਆ ਵੀ ਵੱਖਰੇ ਵੱਖਰੇ ਹਾਲਾਤਾਂ ਦੇ ਵਿੱਚ ਦੀ ਵੱਖਰੇ ਵੱਖਰੇ ਕੌਮਾਂ ਵਿਚਰਦੀਆਂ। ਲੇਕਿਨ ਮੈਨੂੰ ਇੱਕ ਨਹੀਂ ਸਮਝ ਆਉਂਦੀ ਵੀ ਇਹ ਕਿਹੜੇ ਹਿਸਾਬ ਦੇ ਨਾਲ ਇਹਦਾ ਕੀ ਅਧਿਕਾਰ ਬਣਦਾ। ਇਹ ਮੈਂ ਅੱਗੇ ਵੀ ਕਈ ਵਾਰੀ ਇੱਕ ਆਰਟੀਕਲ ਵੇਖ ਲਿਆ ਵੀ ਕੁਛ ਰੱਜੇ ਪੁੱਜੇ ਜਿਹੜੇ ਸਿੱਖ ਆ ਜਿਨ੍ਹਾਂ ਨੇ ਸਹੁੰ ਖਾਧੀ ਵੀ ਇੰਡੀਆ ਜਾਣਾ ਨਹੀਂ ਗਾ, ਇੱਥੇ ਇਹਨਾਂ 100-100 ਠੱਗੀਆਂ ਕੀਤੀਆਂ, ਚੋਰਾਂ ਨੂੰ ਫਿਰਦੇ ਆ, ਲੋਕਾਂ ਦੇ ਨਾਲ ਵਤੀਰਾ ਇੱਦਾਂ ਦਾ ਆ। ਹੁਣ ਜੇ ਦੇਖਿਆ ਜਾਵੇ ਇੱਕ ਚੋਰ ਆ ਕਿ ਇੰਡੀਆ ਤੋਂ ਲੁਟੇਰੇ ਆਏ ਹੁੰਦੇ ਵਿਜੇ ਮੈਲੀ ਆ ਕੇ, ਨਾ ਇਹਨਾਂ ਨੇ ਮੂਰਖਾਂ ਨੇ ਜਾਣਾ ਆ ਅਤੇ ਨਾ ਉਹਨਾਂ ਚੋਰਾਂ ਨੇ ਜਾਣਾ ਆ, ਲੇਕਿਨ ਜਿਹੜੀ ਪਬਲਿਕ ਆ ਪਬਲਿਕ ਨੂੰ ਉੱਥੇ ਜਾਣ ਦੀ ਵੀ ਲੋੜ ਆ, ਪਬਲਿਕ ਨੂੰ ਵਿਚਰਨ ਦੀ ਵੀ ਲੋੜ ਆ, ਪਬਲਿਕ ਨੂੰ ਵੀਜ਼ੇ ਲੈਣ ਦੀ ਵੀ ਲੋੜ ਆ, ਲੋਕਾਂ ਕੋਲ 90% ਬ੍ਰਿਟਿਸ਼ ਸਿਟੀਜ਼ਨ ਆ, ਲੋਕਾਂ ਕੋਲ ਜਿਹੜੇ ਬ੍ਰਿਟਿਸ਼ ਨੇ ਉਹਨਾਂ ਦੀਆਂ ਆਪਣੀਆਂ ਉੱਥੇ ਜਾਇਦਾਦਾਂ ਉਹਨਾਂ ਲੋਕਾਂ ਫਟ ਕਰਨੀਆਂ, ਉਹਨਾਂ ਨੇ ਪਾਕਿਸਤਾਨ 'ਤੇ ਉਹਨਾਂ ਦੀ ਜਾਇਦਾਦ ਕੋਈ ਹੈ ਨਹੀਂ ਗੀ। ਹੁਣ ਅਫਸੋਸ ਆ ਪਾਕਿਸਤਾਨ ਜਿਹੜਾ ਬੰਦਾ ਬੈਠਾ ਆ ਉਹ ਵੀ ਇਸੇ ਤਰ੍ਹਾਂ ਤਰੀਕੇ ਦਾ ਗੈਰ ਜ਼ਿੰਮੇਵਾਰ ਆ, ਉਹਨਾਂ ਕੋਲ ਤਾਂ ਇਹ ਨਹੀਂ ਕਿਸੇ ਦੇ ਨਾਲ। ਦੇਖੋ ਨਾ ਮੇਰੇ ਕਹਿਣ ਦਾ ਮਤਲਬ ਜਿਹਨਾਂ ਲੋਕਾਂ ਦੀ ਉੱਥੇ ਮਰਲਾ ਜ਼ਮੀਨ ਨਹੀਂ, ਜਿਹਨਾਂ ਲੋਕਾਂ ਦਾ ਘਰ ਘਾਟ ਨਹੀਂ, ਜਿਹਨਾਂ ਨੇ ਪੰਜਾਬ ਨੂੰ ਮੂੰਹ ਨਹੀਂ ਕਰਨਾ, ਅਮਰੀਕਾ ਕੈਨੇਡਾ ਬੈਠੇ ਲੋਕ ਅੱਧੀ ਅੱਧੀ ਦਰਜਣ ਆਪਣੇ ਟਰੱਕ ਚਲਾਉਂਦੇ ਆ, ਮਰਿਆ ਕਰਦੇ ਆ, 30 ਦਿਨ ਤੁਹਾਨੂੰ ਕੋਈ ਸ਼ੋਸ਼ਾ ਦੇ ਕੇ, ਇਹ ਸ਼ੋਸ਼ੇਬਾਜ਼ ਪੋਲੀਟਿਕਸ ਜਿਹੜੀ ਆ। ਫਿਰ ਕਦੇ ਅੱਜ ਤੱਕ ਕੋਈ ਰੂਟੀਨ ਦੇ ਵਿੱਚ ਕਿੰਨੇ ਕੁ ਇੰਡੀਅਨ ਡਿਪਲੋਮੈਟ ਆ ਕੇ ਸਾਡੇ ਗੁਰਦੁਆਰਿਆਂ 'ਚ ਲੈਕਚਰ ਕਰਦੇ ਆ, ਮੈਨੂੰ ਇੱਥੇ 52 ਸਾਲ ਹੋ ਗਏ ਰਹਿੰਦੇ ਨੂੰ, ਮੇਰਾ ਵੀ ਹਾਰਡਲੀ ਕਿਤੇ ਸੰਗਤ ਕਿਤੇ ਕਿਸੇ ਵੇਲੇ ਕੋਈ ਐਸੇ ਕਿਸੇ ਸਾਂਝੇ ਪ੍ਰੋਗਰਾਮ ਦੇ ਵਿੱਚ ਕਦੇ ਸੱਦੇ, ਅਤੇ ਮੇਰਾ ਵੀ 100 ਤਰਲਿਆਂ ਦੇ ਨਾਲ ਇੰਡੀਅਨ ਅੰਬੈਸੀ ਦਾ ਕੋਈ ਐਡਾ ਬਹੁਤਾ ਤਾਂ ਕੋਈ ਪ੍ਰਚਾਰਕ ਤੋਂ ਹੈ ਨਹੀਂ, ਕੋਈ ਫਰਜ਼ ਨਹੀਂ ਬਣਦਾ ਜਾਂ ਉਹਨਾਂ ਨੇ ਜ਼ਰੂਰ ਆਉਣਾ ਹੁੰਦਾ ਆ, ਕਿਉਂਕਿ ਸ਼ੋਸ਼ੇ ਤਾਂ ਛੱਡਦੇ ਆ ਕਿ ਉਹ ਰੂਟੀਨ ਨਹੀਂ ਗਾ, ਵੀ ਲੋਕ ਸਮਝਣ ਵੀ ਜਦੋਂ ਕੋਈ ਗੁਰਦੁਆਰਿਆਂ ਦੇ ਵਿੱਚ ਇੱਦਾਂ ਦੀ ਕੋਈ ਪੋਲੀਟੀਕਲੀ ਲੈਕਚਰਬਾਜ਼ੀ ਦੀ ਆਵਾਜਾਈ ਕੋਈ ਨਹੀਂ, ਪਰ ਇਹ ਬੰਦਾ ਕਹਿਣ ਵਾਲਾ ਬੰਦਾ ਖੁਦ ਮੂਰਖ ਨਹੀਂ ਗਾ। ਫਿਰ ਇਹਦੇ ਨਾਲ ਵਿਚਰਨ ਵਾਲੇ ਬੰਦੇ ਆ ਉੱਥੇ ਵਿਆਹਾਂ ਸ਼ਾਦੀਆਂ 'ਚ ਇਹਦੇ ਨਾਲ ਦੇ ਜਾਂਦੇ ਆ, ਅਖਬਾਰ ਜਿਹੜਾ ਇਹਨਾਂ ਸੀ ਉਹਦਾ ਐਡੀਟਰ ਜਿਹੜਾ ਆ ਉੱਥੇ ਪਿੱਛੇ ਇਲੈਕਸ਼ਨ ਦੇ ਵਿੱਚ ਇਨਵੋਲਵ ਰਿਹਾ ਆ, ਬਾਬੇ ਧੁੰਮਾ ਦੀ ਮਹਿਤੇ ਜਿਹੜੀ ਕਾਨਫਰੰਸ ਸੀ ਉੱਥੇ ਸਾਰੇ ਇਸ ਜਥੇਬੰਦੀ ਦੇ ਬੰਦੇ ਭਾਈ ਜਸੀਸ ਰੋਡੇ ਦੇ ਨਾਲ 15-16 ਬੰਦੇ ਉੱਥੇ ਇਨਵੋਲਵ ਰਹੇ ਆ। ਸਾਨੂੰ ਗਿਲਾ ਨਹੀਂ ਗਾ, ਸਾਨੂੰ ਖੁਸ਼ੀ ਹੁੰਦੀ ਵੀ ਉੱਥੇ ਜਾ ਕੇ ਲੋਕਾਂ ਦੇ ਵਿੱਚ ਵਿਚਰਨ, ਲੋਕਾਂ ਦੇ ਹਾਲਾਤ ਨਾਲ ਜਾਣਨ, ਆਪਣੇ ਹਾਲਾਤ ਵੀ ਦੇਖਣ, ਆਪਣੀਆਂ ਜ਼ਮੀਨਾਂ ਜਾਇਦਾਦ ਵੀ ਦੇਖਣ। ਲੇਕਿਨ ਜੇ ਕਿਤੇ ਮੇਰੇ ਕਹਿਣ ਦਾ ਮਤਲਬ ਵੀ ਅਮਰੀਕਾ ਦੇ ਪ੍ਰਧਾਨ ਨੂੰ ਲੋਕ ਬਹੁਤ ਬਲੇਮ ਕਰਦੇ ਆ, ਉਹਦੇ ਕਹੇ ਲਫ਼ਜ਼ ਨੂੰ ਮੇਰਾ ਵੀ ਬਹੁਤ ਝਾੜ ਪਾਉਂਦੇ ਆ, ਲੇਕਿਨ ਕੋਈ ਹਕੂਮਤ ਜੇ ਸਾਡੇ ਅਧਿਕਾਰਾਂ ਉੱਤੇ ਛਾਪਾ ਮਾਰ ਕੇ ਸਾਡੇ ਵੀਜ਼ੇ ਬੰਦ ਕਰ ਦੇਵੇ ਅਤੇ ਇਸ ਮੂਰਖ ਨੇ ਤਾਂ ਇਹਦਾ ਤਾਂ ਕੁਛ ਨਹੀਂ ਜਾਣਾ, ਇਹ ਤਾਂ ਰੱਜੇ ਪੁੱਜੇ ਕਾਰੋਬਾਰ ਵਾਲੇ ਆ, ਲੋਕਾਂ ਦੇ ਫੰਡਾਂ ਲੋਕਾਂ ਦੇ ਪੈਸੇ ਦੇ ਨਾਲ ਇਹਨਾਂ ਗ੍ਰੀਨ ਬੈਲਟਾਂ ਖਰੀਦੀਆਂ ਆ,
और तीन तीन खुद ही ट्रस्टी आ, खुद ही सकत्तर ट्रस्टी आ, खुद ही दूजा सकत्तर सरसी आ, खुद ही प्रधान ट्रस्टी आ। लेकिन मेरे कहना यह इस एक कड़ी के निकल के तो अपनी कारगुजारी लोगों दसन की बजाए जो शोशेबाज जी पोलिटिक्स है ना ये फिर है भी जिन्हें गुरद्वारे आ इंग्लैंड 300 गुरद्वारा आ कि पता नहीं हूँ खबर कितों आई है किदा की खबर आ कैनेडा च कि गुरद्वारे बैठे आ। कनेडियन अमेरिकन लोग जोड़े अगे भी अं कई सवाल किया भी पंजाब तो या इंडिया तो सारी अपनी स्थिति तो दूर रहना पसंद करते हैं, कुछ मुल्क उन्होंने दूर आ। लेकिन इंग्लैंड जोड़ा इंग्लैंड यह लोग एक बंदा इंग्लैंड के सिखा उन्होंने हालात में देख के जो हालात के नाल इनू खेडन की किदा अं इजाजत दे सकते हैं और मूर्ख बंदा आ और जथेबंदी पहला भी इन्हों की इदा की करतूतों बैन हुई आ हूँ भी जी जथेबंदी चलाएंगे उन्होंने उस राह के उत्ते चलाएंगे। फिर उन्हें कि सरकारी कलर्क जोड़ा आ वह इन्होंने तिना की कारगुजारी वह चला वो नहीं बेच देखता भी तेरी जथेबंदी के लोग OCI कार्ड लैके इंडिया जाते हैं, तेरी जथेबंदी के लोग वीज़ा लैके जाते हैं, तेरी जथेबंदी के लोग अपने पुत्रां दे धीआं पुत्रां दे उत्थे जाके विआह करके आउंदे आ। इन्हां लोगों को भोरा भी शर्म है नहीं इंग्लैंड के 7 लाख सिख दे नाल। इस करके ये बंदे बेअकल आ, मूर्ख आ, ये आलरेडी पब्लिक लाइफ दे फेल हो चुके आ, क्योंकि इन्हों लोगों इंडिविजुअल जाति तौर पर अपने कारोबार के नाल भी मूर्खता नाल प्यार आ और इस तरीके दे नाल बजे तुरे फिरदे आ और मेरे कहा भी वो जी खबर छापते हैं जिस खबर के नाल पाकिस्तानी बैठा इन्हों बंदा बधाई देवे। एक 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 इन्हों का जो सिचुएशन ऐसी आ साढ़े पंजाब रोलन वाली साढ़े पंजाब के सिखा खराब करने वाली और बाहरले सिखा अपने खेतियां के नाल तोड़न की किसी ने उत्थे होटल बनाना है किसी ने कोई कारोबार करना इतने बैठे लोग जमीन जायदादा बदलाते हैं एक बंदा खरीदता आ दूजा बेचता आ वो मुखतारनामे रजिस्ट्रियाँ वो सारिया इंडियन एम्बैसी के थ्रू जाएँ आ लोगों को कई बार उत्थे जाना नहीं पैंता। इस बंदे की अकल में मैं कहना भाई कि अकल में हाथ इन मारे तो किधरों को बंदा समझा आवे किसी इशू के नाल कोई इशू संबंधित ही नहीं बनता। हुण जे फर्ज किया असीं देखिए भी चलो उत्थे बंदा कोई केस च कोई फड़ होया उहदी इन्वेस्टिगेशन चलती आ उह एक बंदे दे नाल दूजे बंदे 50 बंदे पिछले 6 महीने च पंजाब च घूम के भी आउंदे आ हरेक दे नाल सेम वास्ता नहीं गा। इहते कानूनी जिहड़ी आ विचारधारा कानूनी जिहड़ी धारा उहदे विच दी विचरदे आ जिहड़ियां गल्लां सामने आउंदियां उह बाद च सामने आउंदियां ना पर इह उहनां केसां नूं कैश करदे आ ब्लैकमेल करदे आ और ब्लैकमेल करके इतने की पब्लिक में बुद्धू बनाते हैं वो गुरद्वारे इन्हों की जेबां च नहीं पाए। अजकल सिखा दे सिर्फ गुरद्वारे आ जे पिछे 52 साल की सोशल लाइफ देखा जाए ना जिन्हां दे कोल दफ्तर आ दफ्तर के उन्होंने को अपना मैनेजर रखे आ कलर्क रखे आ वो दफ्तरी काम दे सकते आ और जिहड़ियां इंडियन वर्कर्स पहले चल दी समाजिक भाईचारे ऑर्गेनाइज चल दी सी इन्नियां मजबूत नहीं उन्हों को इन्ना पैसा नहीं उन्हों को सोहने दफ्तर नहीं सगो सिखा की कारगुजारी जी है सिख जोड़े आ चंगे तरीके अपनी सिख कम्यूनिटी के पंजाबी कम्यूनिटी के दफ्तर कामों हैंडल कर सकते हैं राहदारियाँ मुखदारनामे सारा जोड़ा होर भी कोई जानकारी है लेटेस्ट पैन कार्ड आ जो थोड़े को बैंक कार्ड आ पैन कार्ड आ इस साढ़े इस प्रधान ये नहीं पता होना पैन कार्ड की चीज़ है लेकिन उन्होंने पता सर जो इन्हें याद होगा भी सिंह सभा के एक गुरदे का वाइस प्रधान इन्हें चिट्ठी लिख के दी इस व्यक्ति ने भी मैं जो कहेगा इंडिया गवर्नमेंट मैं करने तैयार हाँ मैं पासपोर्ट दे दो उदो इन शर्म नहीं क्योंकि इन ब्रिटिश पासपोर्ट ही मिले मेरा हाल पिछले एक साल ही मिले जो तक नहीं मिले उदो तक इन उदा दी लोड़ा सी जिदा दी आम समाजिक लोड़ा आ वो कहिंदे ना जो वक्त हुंदा ना बहुत बंदियां दी फितरत आ जिन्हां नूं अकल की घाट होवे ना ये अकल की घाट की गल आ हर बंदा इदा नहीं करता उदो गधे नूं बाप कहिंदे आ जो अक जिहड़ा बंदा बेअकल हुंदा ना उहदी सोच ही इत्थे आ भी कम कढ़न वास्ते किसी दे नाल कोई भी नाता बना लो उदों इन्हों क्योंकि इंडियन पासपोर्ट की एक्सटेंशन की लड़ सी उसकी कॉपी की लड़ सी उस रैकॉर्ड की लड़ सी उस बाद ब्रिटिश पासपोर्ट की जी एप्लीकेशन तुरदी नहीं मैं कहना भी यहाँ वतीरा दो रंगी वतीरा है ना वो कहते ना मन होर चित बाहरों चित होर तो अंदरों मन होर गुरमत के हिसाब ना यह बंदे गुरमत के हिसाब ना थोड़े चलते हैं ये अपने मतलब ना चलते अपनी कारगुजारी ने चलते अपनी कुछ काली तो चिट्टी कमाई के हिसाब आधार पर चलते हूँ मेरा हा भी इन्हों को बंदा पूछे तो तुम 50-55 55,000 1,5,5 लाख की जी प्रॉपर्टियाँ ग्रीन बैल्टा और मनते
ਵੀ ਅਸੀਂ ਆਪਣੇ ਸ਼ਹੀਦੀ ਫੰਡ ਦੇ ਉਹ ਤਾਂ ਮੂਲ ਮੰਨਦੇ ਆ ਮੰਨਦੇ ਆ, ਪਰ ਮਸਲਾ ਆ ਵੀ ਉਹ ਮੈਂ ਕਿਤੇ ਇਹਨਾਂ ਨੂੰ ਇਹ ਤੇ ਨਹੀਂ ਡਰ ਵੀ ਕਿਤੇ ਇਹ ਪੰਜਾਬ 'ਚ ਜਾਵੇ ਬੰਦਾ ਤੇ ਇਹਨੂੰ ਲੋਕੀ ਪੁੱਛਣ ਵੀ ਤੂੰ ਸਾਡਾ 4-5 ਲੱਖ ਪਾਉਣ ਜਿਹੜਾ ਸ਼ਹੀਦੀ ਫੰਡ ਜਿਹੜਾ ਇੱਦਾਂ ਖੱਜਲ ਖਰਾਬ ਕੀਤਾ, ਤੂੰ ਜਵਾਬ ਦੇ ਆ, ਪਰ ਇਹਨ ਕਿਹੜਾ ਕਿਸੇ ਪਰਿਵਾਰ ਦਾ ਨਾਂ ਲਿਖਿਆ ਵੀ ਇਸ ਪਰਿਵਾਰ ਨੂੰ ਦੇਣਾ ਆ। ਹੁਣ ਕਿਤੇ ਕਿਤੇ ਪਿੱਛੇ ਜੇ ਗੱਲ ਚੱਲਦੀ ਕਿਸੇ ਨੂੰ ਮਿਹਣਾ ਮਾਰਿਆ, ਅਸੀਂ ਉੱਥੇ ਸਮਾਰਕ ਬਣਾ ਦਾਂਗੇ। ਉਸ ਸਮਾਰਕ ਨੂੰ ਕਿਸੇ ਨੇ ਚੱਟਣਾ? ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ। And like a mobile, we do things your way. With our new UK Plan Super, you can now enjoy 6 GB of ultra-fast 4G data, unlimited UK minutes and texts, plus 100 international minutes to selected countries for the low price of just £15 for 30 days. Experience a faster world with our 4G network. Terms and conditions apply. To order your free SIM, visit leicamobile.co.uk today. Your data, your way. Like a mobile. Namaskar. Namaskar. Namaste. I love India. So, travel a lot? No, just on business. You love India without experiencing it? But I have experienced it right here on Air India. I always fly Air India. Me too. Now fly anywhere to anywhere. Earn and redeem miles via 27 Star Alliance partners. Air India. Proud to be Indian. Proud to be global. Hilton Hyde, West London ke sabse shandar hotels mein se ek, with 303 air conditioned rooms and suites, one of the largest banquet spaces in London, meeting room for up to 1200 people, conferences, musical function, weddings ya koi bhi gathering. मनपसंद भोजन, शानदार आयोजन और बेहतरीन वेन्यू, 400 गाड़ियों की पार्किंग के साथ हिस्टन हाइट। फॉर बुकिंग्स कॉल 0208-572-1818। हजारों लोग हर रोज सुबह से रात तक कभी न कभी एमए टीवी जरूर देखते हैं। दे माइट बी योर फ्यूचर कस्टमर्स, बट यू हैव टू टेल देम अबाउट योर प्रोडक्ट्स एंड सर्विसेज। लेट्स ग्रो योर बिजनेस विद एमए टीवी। Advertise, promote and market your product and services on MATV. Call MATV Sales on 07970-337036 or 0208-795-0026. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਲ ਹੈਗੀ ਜੀ? ਹੈਲੋ। ਹਾਂਜੀ, ਜਿਹੜਾ ਬਲ ਸਾਹਿਬ ਜਿੱਦਾਂ ਤੁਸੀਂ ਦੱਸਦੇ ਆ, ਦੇਖੋ ਕਈ ਬੰਦੇ ਲਿਆਕਤ ਨਾਲ ਜਾਂ ਕਿਸੇ ਦੀ ਪ੍ਰਾਪਰਟੀ ਹੁੰਦੀ ਆ, ਕਿਸੇ ਦਾ ਮੋਹ ਹੁੰਦਾ ਵਾ। ਜਿਹੜਾ ਹੁਣ ਪਾਕਿਸਤਾਨ ਬੰਦਾ ਬੈਠਾ, ਨਾ ਉਹਦੀ ਕੋਈ ਪ੍ਰਾਪਰਟੀ ਆ, ਨਾ ਉਹਦਾ ਕੋਈ ਫਲੈਟ ਆ, ਨਾ ਉਹਦੀ ਮਰਲਾ ਜਗ੍ਹਾ ਵਾ, ਔਰ ਜਿੰਨੀ ਦੇਰ ਉਹ ਪੰਜਾਬ 'ਚ ਰਿਹਾ ਉਦੋਂ ਵੀ ਮੰਗ ਖਾਂਦਾ ਰਿਹਾ। ਅਤੇ ਹੁਣ ਉੱਥੇ ਉਹਦੇ ਲੇਖ 'ਚ ਕਹਾਇਆ ਜੀ, ਮੈਂ ਯਾਰਾਂ ਦੋਸਤਾਂ ਕਰਕੇ ਹਲਾਲ ਮੀਟ ਖਾਂਦਾ। ਜਿਹੜਾ ਬੰਦਾ ਆਪਣੇ ਧਰਮ 'ਤੇ ਹੀ ਨਹੀਂ ਕਾਇਮ ਆ, ਜਿਹੜਾ ਬੰਦਾ ਜਿਹਦਾ ਕੋਈ ਔਕਾਤ ਹੀ ਨਹੀਂ, ਉਹ ਕੌਮ ਦਾ ਲੀਡਰ ਕਿੱਦਾਂ ਬਣਿਆ ਬਣ ਸਕਦਾ ਜੀ? ਦੇਖੋ, ਯਾਰਾਂ ਦੋਸਤਾਂ ਕਰਕੇ ਤਾਂ ਖਾਂਦਾ ਕਿ ਰੇਗਿਸਤਾਨ 'ਚ ਬੈਠਾ। ਹਾਂ, ਰੇਗਿਸਤਾਨ 'ਚ। ਮੇਰੇ ਕਹਿਣ ਦਾ ਮਤਲਬ ਮਸਾਲਾ ਹੁੰਦਾ ਵੀ ਜਦੋਂ ਹਲਾਲ ਮੀਟ ਤੁਸੀਂ ਹੈਲੋ ਭਾਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਆਓ ਗਰਾ ਸਾਹਿਬ, ਕੀ ਹਾਲ ਆ? ਠੀਕ ਆ ਮਹਾਰਾਜ, ਤੁਸੀਂ ਸੁਣਾਓ? ਬਾਤ ਚੜ੍ਹਦੀ ਕਲਾ, ਚੜ੍ਹਦੀ ਕਲਾ, ਕਰੋ ਗੱਲ। ਇਹ ਜਿਹੜੇ ਜਨਤਾ ਹੈ ਨਾ, ਦਿਮਾਗ ਦਮੂਗ ਹੈ ਹੀ ਨਹੀਂ ਗਾ, ਲੱਗਦਾ ਤੇ ਇੱਦਾਂ ਹੀ ਹੈ ਜੀ। ਅੱਜ ਕੱਲ੍ਹ ਕਿਹੜਾ ਕੰਮ ਆ ਬਿਨਾਂ ਮਿਲਣ ਤੋਂ, ਬਿਨਾਂ ਮੀਟਿੰਗ ਤੋਂ ਹੋ ਜੂਗਾ? ਹੋਰ ਇਹ ਕਿੱਦਾਂ ਚੀਜ਼ਾਂ ਸੋਰਟ ਆਊਟ ਕਰਨਗੇ? ਹਾਂਜੀ, ਇਹਨਾਂ ਲੋੜ ਨਹੀਂ ਨਾ, ਕੱਲ ਨੂੰ ਕੋਈ ਹੋਮ ਆਫਿਸ ਦਾ ਉੱਥੇ ਮਿਨਿਸਟਰ ਕੋਈ ਹੋਵੇ, ਇਹ ਜਾ ਕੇ ਕਹਿਣਾ ਸੀ ਮਿਲਣਾ ਸਾਡੇ ਜੇਲਾ ਲੋਕਾਂ ਦਾ, ਉਹ ਕਹਿਣਾ ਵੀ ਮੈਂ ਨਹੀਂ ਮਿਲਣਾ। ਇਹਨਾਂ ਦੀ ਹਮਦਰਦੀ ਇਹ ਨਹੀਂ ਨਾ, ਇਹਨਾਂ ਤੇ ਆਪਣਾ ਕੈਸ਼ ਕਰਨਾ ਨਾ, ਇਹਨਾਂ ਚੋਂ ਨੂੰ ਨਹੀਂ ਲੋੜ, ਬਾਕੀਆਂ ਨੂੰ ਲੋੜ ਹੈ ਨਾ। ਨਾ ਮਤਲਬ ਅੱਗੇ ਉਹ ਤਾਂ ਅੱਗੇ ਇਟਸ ਬੈਡ ਇਨਫ ਨਾ, ਇਹ ਕਰਦੇ ਕੀ ਆ ਲੋਕ, ਇਹਨਾਂ ਨੂੰ ਦਿਮਾਗ ਦਮੂਗ ਇਹਨਾਂ ਦਾ ਕੰਮ ਕਰਦਾ ਕਿ ਨਹੀਂ? ਨਹੀਂ, ਇਹਨਾਂ ਦਾ ਕੰਮ ਆ, ਇਹਨਾਂ ਨੂੰ ਪੈਸਾ ਕਿੱਦਾਂ ਮਿਲੇ, ਇਹਨਾਂ ਦੇ ਅਪੀਲਾਂ ਕਰਨ। ਦੇਖੋ ਲੋਕਾਂ ਦਾ ਥੋੜ੍ਹਾ ਸੋਚਦੇ, ਯੰਗ ਮੁੰਡੇ ਜਿਹਨਾਂ ਨੇ ਜਾਣਾ, ਇਹਨਾਂ ਨੇ ਤਾਂ ਚੱਲ ਫਰਜੂ, ਇਹਨਾਂ ਦਾ 6 ਮਹੀਨੇ ਹੋਰ ਰਹਿਣਾ ਕਿ ਪਤਾ ਨਹੀਂ ਨਹੀਂ ਜਿਹਨਾਂ ਇਹਨਾਂ ਨੇ, ਜਿਹੜੇ ਬਾਕੀ ਮੁੰਡੇ ਜਿਹਨਾਂ ਨੇ ਜਿਹੜਾ ਇੰਟਰਸਟ ਉਹਨਾਂ ਦਾ ਹੋਊਗਾ, ਉਹ ਇਹਨਾਂ ਨੇ ਇੱਦਾਂ ਵਿਗਾੜ ਕੇ ਕਰ ਦੇਣਾ ਕੰਮ। ਹਾਂਜੀ, ਕਿਹੜੀ ਐਗਜ਼ਾਮਪਲ ਸੈੱਟ ਕਰਦੇ ਆ ਲੋਕਾਂ ਨੂੰ ਇਹ?
ਮੂਰਖ ਬਣੇ ਵਾਲੀ ਸਾਨੂੰ ਕਹਿਣਗੇ ਕੱਲ ਨੂੰ ਗੁਰਦੁਆਰੇ ਪੁੱਛਣਗੇ ਵੀ ਆਹ ਕੰਮ ਹੁੰਦਾ ਤੁਹਾਡੇ ਏਡੇ ਇੰਨੇ ਥਿੱਕ ਲੋਕ ਆ ਤੁਹਾਡੇ ਹੁਣ ਇੱਥੇ ਜੇ ਗੁਰਦੁਆਰੇ ਵਾਲੇ ਬੰਦ ਹੋਏ ਮੈਂ ਸਹੁੰ ਖਾ ਕੇ ਕਹਿੰਦਾ ਜਿਹੜੇ ਗੁਰਦੁਆਰੇ 'ਚ ਬੰਦਾ ਬੰਦ ਕਰਨਗੇ ਮੈਂ ਨਹੀਂ ਉੱਥੇ ਪੈਰ ਪਾਉਂਦਾ ਨਹੀਂ ਬੰਦ ਕਰ ਨਹੀਂ ਸਕਦੇ ਇਹਨਾਂ ਕੋਲ ਗੁਰਦੁਆਰਾ ਇਹਨਾਂ ਦੀ ਕੋਈ ਪ੍ਰੋਪਰਟੀ ਆ ਨਹੀਂ ਹੁਣ ਦੇਖੋ ਉਹ ਕੱਲ ਪਾਸੋਂ ਇੱਥੇ ਬੈਠੇ ਸੀਗੇ ਚੈਨਲ ਦੇਖੋ ਓਲਡ ਬਾਰੀ ਇੱਥੇ ਸਾਡੇ ਲਾਗੇ ਆ ਉੱਥੇ ਗੁਰਦੁਆਰੇ ਰੌਲਾ ਪਿਆ ਹੋਇਆ ਆਪਣੇ ਗੁਰਦੁਆਰਿਆਂ ਏਡਾ ਤਾਂ ਕਦੇ ਬੱਬਾ ਚ ਵੀ ਨੀ ਦੇਖਿਆ ਲੋਕ ਏਦਾਂ ਦੀਆਂ ਗੱਲਾਂ ਕਰਦੇ ਗਣਿਆ ਹੋਣਾ 7 ਲੱਖ ਤੋਂ ਉੱਤੇ ਬੱਸ ਦਾ ਸਿੱਖ ਆ 5 ਲੱਖ ਤੋਂ ਉੱਤੇ ਬੰਦਿਆਂ ਕੋਲ ਬ੍ਰਿਟਿਸ਼ ਪਾਸਪੋਰਟ ਹੋਊਗਾ ਔਰ ਇਹਨਾਂ ਚੋਂ ਬੰਦਿਆਂ ਨੇ ਇੰਡੀਆ ਨਹੀਂ ਜਾਣਾ ਲੇਕਿਨ ਬਾਕੀ ਤੇ ਜਿਹੜਾ ਹੈਗਾ 5 ਲੱਖ ਬੰਦਾ ਉਹਨਾਂ ਤੇ ਜਾਣਾ ਨਾ ਪੰਜਾਬ 'ਚ ਉਹਨਾਂ ਦੇ ਆਪਣੇ ਘਰ ਬਾਹਰ ਨਾ ਵੀ ਜਾਣਾ ਹੋਵੇ ਤੁਹਾਡੀ ਉੱਥੇ ਤੁਹਾਡੇ ਲੋਕ ਰਹਿੰਦੇ ਆ ਉਹਨਾਂ ਦਾ ਬਾਰੇ ਸੋਚੋ ਉਹਨਾਂ ਨਾਲ ਕੋਈ ਇੱਦਾਂ ਕੋਈ ਮਤਲਬ ਨਜਾਇਜ਼ ਗੱਲਾਂ ਕਰਨਗੇ ਲੋਕ ਨਹੀਂ ਦਰਬਾਰ ਸਾਹਿਬ ਅਨੰਦਪੁਰ ਸਾਹਿਬ ਤੇ ਸਾਡੇ ਆਪਣੇ ਹੀ ਆ ਨਾ ਉੱਥੇ ਤਾਂ ਹਰੇਕ ਨੇ ਜਾਣਾ ਦਾ ਰੌਲਾ ਪਾਈ ਜਾਂਦੇ ਆ ਫਿਰ ਵਿੱਚ ਹੀ ਵਿਗਾੜ ਦਿੰਦੇ ਆ ਇੱਕ ਪਾਸੇ ਕਹਿਣ ਲਾ ਜਾਂਦੇ ਆ ਅਸੀਂ ਜੇ ਘਾਟਾ ਪਾਉਗਿਆ ਦੂਜੇ ਪਾਸੇ ਕਹਿੰਦੇ ਅਸੀਂ ਤਾਂ ਸਾਡੇ ਬੰਦੇ ਨਜਾਇਜ਼ ਫੜੇ ਹੋਏ ਆ ਇੱਕ ਪਾਸੇ ਜਦੋਂ ਗੱਲ ਕਰਨ ਲਾ ਜਾਂਦਾ ਸਾਡੇ ਸਿੰਘਾਂ ਨੇ ਇੱਦਾਂ ਕਰਤਾ ਉਹਨੂੰ ਸੋਧਾ ਲਾਤਾ ਜਦੋਂ ਫਿਰ ਦੂਜੇ ਪਾਸੇ ਤੁਰਦੇ ਤਾਂ ਫਿਰ ਕਹਿੰਦੇ ਸਾਡੇ ਬੰਦੇ ਨਜਾਇਜ਼ ਫੜੇ ਹੋਏ ਆ ਇਹ ਅਕਸਾ ਕੇ ਫਸਾਉਂਦੇ ਨਾ ਲੋਕਾਂ ਨੂੰ ਅੱਧਿਆਂ ਨੂੰ ਤਾਂ ਜੇਲ੍ਹ ਇਹਨਾਂ ਨੇ ਕਰਾਈ ਹੋਣੀ ਇਹਨਾਂ ਨੇ ਕਰਾਈ ਇਹਨਾਂ ਨੇ ਕਰਾਈ ਜਿੱਦਾਂ ਹੁਣ ਮਤਲਬ ਜੇ ਉਹਨਾਂ ਕੋਲ ਐਵੀਡੈਂਸ ਨਹੀਂ ਆਹ ਹੁਣ ਮੁੰਡਾ ਜਿਹੜਾ ਜੱਗੀ ਆ ਉਹਨਾਂ ਨੇ ਫੜਿਆ ਵੀ ਸੀ ਕਹਿੰਦੇ ਜੀ ਇਹ ਤਾਂ ਕਿ ਮਿਲਦਾ ਇਹ ਤਾਂ ਫਲਾਨਾ ਕੰਪਿਊਟਰ ਪੈਸੇ ਭੇਜਦਾ ਫਲਾਨਾ ਇਹਨੇ ਆਪ ਹੀ ਦੱਸੀ ਜਾਂਦੇ ਆਪੇ ਰੌਲੀ ਪਾਈ ਜਾਂਦੇ ਜਿਹੜੀ ਗੱਲ ਦਾ ਉਹਨਾਂ ਨੂੰ ਪਤਾ ਵੀ ਨਹੀਂ ਆਪਦੇ ਅੱਗੇ ਵੀ ਇੱਕ ਵਾਰੀ ਜਦੋਂ ਬਰਾੜ ਨਹੀਂ ਸੀ ਮਾਰੇ ਜਦੋਂ ਉਹਦੇ ਇੱਥੇ ਲੰਡਨ ਉਦੋਂ ਇੱਥੇ ਇੱਥੇ ਬੈਠੇ ਇਹ ਚੈਨਲ ਤੇ ਨਾ ਪਤਾ ਕੀ ਕਾਰਨ ਸਾਡਾ ਸਿੰਘ ਨਹੀਂ ਹੋ ਸਕਦਾ ਸਾਡਾ ਸਿੰਘ ਤਾਂ ਇੱਕ ਹੀ ਬਹੁਤ ਸੀ ਇਹਨੂੰ ਸੁਧਾਰ ਸੋਧਣ ਲਈ ਹਨਾ ਮੈਂ ਕਿਹਾ ਟੈਲੀਫੋਨ ਕੀਤਾ ਮੈਂ ਕਿਹਾ ਵੀ ਇੱਦਾਂ ਕਰਕੇ ਤੁਸੀਂ ਪਹਿਲਾਂ ਹੀ ਕਹਦੇ ਕਈ ਜਿਹੜਾ ਤੁਹਾਨੂੰ ਪਤਾ ਨੀ ਕਹਿੰਦੇ ਜੀ ਇਹ ਤੁਹਾਡਾ ਖਿਆਲ ਹੋਊਗਾ ਸਾਡੇ ਦਾ ਹੀ ਅੱਛਾ ਫਿਰ ਜਦੋਂ ਗੱਲ ਹੋ ਗਈ ਜਦੋਂ ਫਿਰ ਆਪਣੇ ਬੰਦੇ ਨਿਕਲ ਗਏ ਫਿਰ ਸ਼ਰਮ ਵਾਲੀ ਗੱਲ ਨੀ ਫਿਰ ਵੀ ਹੁਣ ਚਾਰ ਸਿੰਘ ਹੁਣ ਪਤਾ ਤੁਹਾਨੂੰ ਮੈਂ ਦੱਸਦਾ ਅੱਜ ਦੀ ਗੱਲ ਉਹਨੂੰ ਮੁੰਡੇ ਉਹਨੇ ਜਿਹੜੀ ਜੇਲ੍ਹ ਹੋਈ ਆ ਉਹਨਾਂ ਨੂੰ ਜਿਹੜਾ ਉਹਨੂੰ ਮਿਲਣ ਜਾਂਦਾ ਉਹਨੂੰ ਏਅਰਪੋਰਟ ਤੇ ਸਟਾਪ ਕਰ ਲੈਂਦੇ ਆ ਚਲੋ ਮਾੜਾ ਇਹਨਾਂ ਨੂੰ ਅਕਲ ਉਕਲ ਏਦਾਂ ਦੀ ਆ ਹੁਣ ਕੀ ਕਰ ਸਕਦੇ ਇਹਨਾਂ ਨੂੰ ਅਕਲ ਇੱਥੇ ਵਾਲਾ ਹੋਣੀ ਚਾਹੀਦੀ ਬਾਕੀ ਤੇ ਜਿਹੜਾ ਇਹ ਬੰਦਾ ਜਿਹੜਾ ਨਾ ਇਹ ਜਿਹੜਾ ਕੈਨੇਡਾ ਦੇ ਵਿੱਚ ਹੁਣ ਜਿਹੜੇ ਉੱਥੇ ਲੋਕ ਨਵੇਂ ਗਏ ਹੋਏ ਆ ਉਹਨਾਂ ਦੀ ਜਿੱਦਾਂ ਪੀੜ੍ਹੀ ਦੂਜੇ ਆਪਣੇ ਤੇ ਚੌਥੀ ਪੰਜਵੀਂ ਪੀੜ੍ਹੀ ਆਪਾਂ ਚਾਹੁੰਦੇ ਲਾ ਜਾਣ ਉਹਨਾਂ ਨੇ ਸਾਡਾ ਉਹਨਾਂ ਦਾ ਸਿਸਟਮ ਹੋ ਰਿਹਾ ਆਪਣੇ ਨਾਲੋਂ ਠੀਕ ਹੈ ਜੀ ਓਕੇ ਕਰਨਲ ਸਰ ਓਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਗੱਲ ਕਰਦੇ ਸੀ ਆਪਣੇ ਹਲਾਲ ਦੀ ਮੇਰਾ ਰੇਗਿਸਤਾਨ 'ਚ ਬੰਦਾ ਬੈਠਾ ਵੀ ਜਿਹਨੂੰ ਕੋਈ ਇੱਡੀ ਵੱਡੀ ਮਜਬੂਰੀ ਬਣੀ ਆ ਹਾਂਜੀ ਪਾਕਿਸਤਾਨ 'ਚ ਬੰਦਾ ਬੈਠਾ ਹਾਂਜੀ ਮੇਰੇ ਕਹਿੰਦਾ ਮਤਲਬ ਉਹ ਬੰਦਾ ਆਰਟੀਕਲ 'ਚ ਕਹਿ ਚੁੱਕਾ ਹਾਈਜੈਕਰ ਦਾ ਉਹਦੇ 'ਤੇ ਇਲਜ਼ਾਮ ਸੀ ਉਹਨੇ ਕਿਹਾ ਆ 2 ਸਾਲ ਪਹਿਲਾਂ 1.5 ਸਾਲ ਪਹਿਲਾਂ ਆਰਟੀਕਲ ਹੈਗਾ ਕਹਿੰਦਾ ਜ਼ਿੰਦਗੀ 'ਚ ਇੱਕੋ ਹੀ ਗਲਤੀ ਕੀਤੀ ਮੈਂ ਹਾਂਜੀ ਮੈਂ ਸੰਤ ਸੁਭਾਅ ਬੰਦਾ ਕਾਲ ਹੈ ਜੀ ਹੈਲੋ ਹਾਂਜੀ ਵਾਹਿਗੁਰੂ ਫਤਿਹ ਜੀ ਵਾਹਿਗੁਰੂ ਫਤਿਹ ਜੀ ਕਿੱਦਾਂ ਦਿਲਜੀਤ ਸਾਹਿਬ ਚੜ੍ਹਦੀ ਕਲਾ ਕਰਦੇ ਵੀ ਜਿਹੜਾ ਤੁਸੀਂ ਟੋਪਿਕ ਮਸਲਾ ਖੜਾ ਕੀਤਾ ਨਾ ਜਿਹੜੀ ਕਹਿੰਦੇ ਵੀ ਕੈਨੇਡਾ ਤੋਂ ਗੱਲ ਚੱਲੀ ਹੈ ਕੈਨੇਡਾ ਵਿੱਚ 30 ਦਸੰਬਰ ਨੂੰ ਇਹਨਾਂ ਨੇ 13 ਗੁਰਦੁਆਰੇ ਨੇ ਮਤਾ ਬਾਤ ਕੀਤਾ ਸੀ 14 ਦਾ ਨਾਂ ਲਿਆ ਨੇ ਔਰ ਇਹ ਵੀ ਅਸੀਂ ਜਾਣਦੇ ਹਾਂ ਕਿਹੜੇ ਕਿਹੜੇ ਮਾਲਟਨ ਦਾ ਗੁਰਦੁਆਰਾ ਜਿਹੜਾ ਰੋਡੇ ਫੈਡਰੇਸ਼ਨ ਕੋਲ ਹੈ ਡਿਕਸਟੀ ਵਾਲੇ ਆ ਰੈਕਸਟੇਡ ਹੈ ਬਰਲਿੰਗਟਨ ਹੈ ਗਰੀਡਨ ਦੇ ਦਾ ਗੁਰਦੁਆਰਾ ਹੈ ਵੈਸਟਨ ਦਾ ਹੈ ਮਿਸੀਸਾਗਾ ਦਾ ਹੈ ਬਰੈਂਪਟਨ ਦੇ 3 ਗੁਰਦੁਆਰੇ ਆ ਹੈਮਿਲਟਨ ਦੇ ਗੁਰਦੁਆਰਾ ਹੈ ਵਿੰਸਰ ਦਾ ਗੁਰਦੁਆਰਾ ਮੈਂ ਸਾਰੇ ਗੁਰਦੁਆਰਿਆਂ ਜਾਣਾ ਕਿਉਂਕਿ ਮੈਂ ਤਾਂ ਕੈਨੇਡਾ ਘੱਟੋ ਘੱਟ 40 ਵਾਰੀ ਜਾ ਚੁੱਕਾ ਔਰ ਇਹ ਸਾਰੇ ਜਿਹੜੇ ਨੇ ਇਹ ਉਹੀ ਲੋਕ ਨੇ ਜਿਨ੍ਹਾਂ ਦੇ ਉੱਥੇ ਕੋਈ ਪਿੱਛੇ ਨਹੀਂ ਰਹਿ ਗਿਆ ਤੇ ਜਿਨ੍ਹਾਂ ਨੂੰ ਕੋਈ ਪਿੱਛੇ ਮਸਲਾ ਨਹੀਂ ਬਣਨਾ ਨਹੀਂ ਜਾਣਾ ਉਹਨਾਂ ਨੇ ਇੱਕ ਦੂਜੀ ਗੱਲ ਇਹ ਹੈ ਵੀ ਇੰਗਲੈਂਡ ਦੀ ਮੈਂ ਗੱਲ ਬਾਅਦ 'ਚ ਕਰਨਾ ਪਹਿਲਾਂ ਮੈਂ ਪੁੱਛਣਾ ਵਾ ਕੈਨੇਡਾ ਵਾਲਿਆਂ ਅਤੇ ਅਮੈਰੀਕਾ ਵਾਲਿਆਂ ਨੂੰ ਵੀ ਕੱਲੇ ਓਨਟੇਰੀਓ ਦੇ 13 ਗੁਰਦੁਆਰੇ ਤੁਹਾਡੇ ਨਾਲ ਰਲੇ ਆ ਉੱਥੇ 30 ਗੁਰਦੁਆਰੇ ਨੇ ਕੈਨੇਡਾ ਅਤੇ ਅਮੈਰੀਕਾ 'ਚ 360 ਗੁਰਦੁਆਰਾ ਸਾਰੇ ਦੋਨਾਂ ਮੁਲਕਾਂ 'ਚ ਕਿਸ ਗੁਰਦੁਆਰੇ ਨੇ ਮੁੜ ਕੇ ਤੁਹਾਡੀ ਹਿਮਾਇਤ ਕੀਤੀ 30 ਦਸੰਬਰ ਤੋਂ ਲੈ ਕੇ ਅੱਜ 5 ਤਰੀਕ ਤੱਕ 7 ਦਿਨ ਹੋ ਚੁੱਕੇ ਆ ਇੱਕ ਵੀ ਗੁਰਦੁਆਰੇ ਨੇ ਤੁਹਾਡੀ ਹਿਮਾਇਤ ਨਹੀਂ ਕੀਤੀ ਨੰਬਰ 2 ਔਰ ਇਹਨਾਂ ਗੁਰਦੁਆਰਿਆਂ ਦੀ ਜਿਹਨਾਂ ਦੀ ਮੈਂ ਗੱਲ ਕਰ ਰਿਹਾ ਇਹੋ ਹੀ ਨੇ ਜਿਹਨਾਂ ਦੇ ਐਮਬੈਸੀ ਨਾਲ ਇੰਡੀਅਨ ਕੌਂਸਲੇਟ ਨਾਲ ਕਈ ਤਰ੍ਹਾਂ ਦੇ ਝਗੜੇ ਚੱਲ ਰਹੇ ਨੇ ਨਿੱਜੀ ਝਗੜੇ ਬਹੁਤ ਜ਼ਿਆਦਾ ਚੱਲ ਰਹੇ ਨੇ ਔਰ ਉਹਨਾਂ ਨਿੱਜੀ ਝਗੜਿਆਂ ਦਾ ਜਿਹੜਾ ਉਹ ਇੱਥੇ ਗੁੱਸਾ ਕੱਢ ਰਹੇ ਨੇ ਨੰਬਰ 3 ਇਹ ਸਿਰਫ ਇਹ ਹੀ ਨਹੀਂ ਵੀ
ਇਹਨਾਂ ਨੇ ਜਿਹਨਾਂ ਦੇ ਲੀਡਰਾਂ ਨੇ ਮਤਾ ਪਾਸ ਕੀਤਾ ਉਹ ਗਿਣਤੀ ਦੇ ਬੰਦੇ ਨੇ, ਸਾਰੀ ਗੁਰਦੁਆਰਾ ਕਮੇਟੀ ਤੇ ਸੰਗਤ ਇਹਨਾਂ ਦੇ ਨਾਲ ਇੱਕ ਵੀ ਨਹੀਂ ਹੈਗੀ। ਔਰ ਨਤੀਜਾ ਇਹ ਹੋਵੇਗਾ ਵੀ ਜਿਸ ਗੁਰਦੁਆਰਾ ਕਮੇਟੀ ਨੇ ਮਤਾ ਪਾਸ ਕੀਤਾ ਉਹ ਸਾਰੀ ਕਮੇਟੀ ਜਿਹੜੀ ਹੈ ਬਲੈਕ ਲਿਸਟ ਹੋ ਜਾਏਗੀ। ਅੱਗੇ ਮਸਾਂ ਜਿਹੜੀਆਂ ਨੇ ਇਹ ਬਲੈਕ ਲਿਸਟਾਂ ਮੁਕਾਈਆਂ ਗਈਆਂ ਸਨ ਕੈਨੇਡਾ ਵਾਸਤੇ, ਇੰਗਲੈਂਡ ਵਾਸਤੇ, ਅਮੈਰੀਕਾ ਵਾਸਤੇ, ਖਾਸ ਕਰਕੇ ਈਵਨ ਯੂਰਪ ਵਾਸਤੇ ਬੜਾ ਜ਼ੋਰ ਲਾਉਣਾ ਪਿਆ ਸੀਗਾ। ਔਰ ਬਹੁਤ ਜ਼ਿਆਦਾ ਜਿਹੜੀ ਹੈ ਪੋਲੀਟੀਕਲ ਔਰ ਡਿਪਲੋਮੈਟਿਕ ਸਾਨੂੰ ਕਾਰਵਾਈ ਕਰਨੀ ਪਈ ਸੀ। ਉਸ ਤੋਂ ਇਲਾਵਾ ਸਾਨੂੰ ਹਿਊਮਨ ਰਾਈਟਸ ਕਮਿਸ਼ਨ 'ਚ ਕੇਸ ਕਰਨਾ ਪਿਆ ਸੀ, ਮੇਰਾ ਆਪਣਾ ਕੇਸ ਜਿਹੜਾ ਹਿਊਮਨ ਰਾਈਟਸ ਕਮਿਸ਼ਨ 'ਚ ਗਿਆ ਸੀਗਾ ਜਿਹਦੇ ਨਾਲ ਇਹ ਬਲੈਕ ਲਿਸਟਾਂ ਟੁੱਟੀਆਂ ਸਨ। ਔਰ ਉਸ ਤੋਂ ਬਾਅਦ ਸਾਨੂੰ, ਮੈਨੂੰ ਹੁਣ ਦੇਖੋ, ਮੈਂ ਨਿੱਜੀ ਤੌਰ 'ਤੇ ਕਹਿਣਾ ਚਾਹੁੰਦਾ